ਹੱਸਦੇ ਆ ਲੋਕ ਕਹਿੰਦੇ ਕੋਠੀ ਹੋ ਗਈ ਲੇਟ ਮੇਰੀ, ਮੈਨੂੰ ਕਰੇ ਗਾਡਰਾਂ ਦੀ ਛੱਤ ਮੋਟੀਵੇਟ ਮੇਰੀ। ਅੱਜ ਦਿਨ ਹਸਲ ਦੇ ਚੱਲਦੇ ਆ ਕੋਈ ਨਾ, ਮੈਂ ਜਿੱਤ ਕੇ ਜਾਊਂਗਾ ਪਿੰਡ, ਬੇਬੇ ਕਰੇ ਵੇਟ ਮੇਰੀ, ਬੇਬੇ ਕਰੇ ਵੇਟ ਮੇਰੀ। ਔਖੇ ਟਾਈਮ ਵਾਲੇ ਯਾਰੋ ਲਾਡੀ ਚਹਿਲ ਨੇ ਵੀ ਜਰੇ, ਵੀਰਾ ਬਾਪੂ ਦਾ ਤਾਂ ਮੇਰੇ ਵੀ ਸੀ ਜ਼ਹਿਰ ਖਾ ਕੇ ਮਰੇ। ਧੋਖੇ ਪਿੱਠਾਂ ਉੱਤੇ ਖਾਏ ਬੜੇ ਕਰਜ਼ੇ ਵੀ ਲਾਏ, ਕਈ ਮਾੜੇ ਸਾਲ ਜ਼ਿੰਦਗੀ ਦੇ ਕੱਲਿਆਂ ਬਿਤਾਏ। ਬੜਾ ਟੱਕਿਆ ਸਮੇਂ ਨੇ, ਬੜਾ ਤੱਕਿਆ ਸਮੇਂ ਨੇ, ਪਰ ਡਰ ਕੇ ਮੁਸੀਬਤਾਂ ਤੋਂ ਹੋਏ ਨੀ ਪਰਾਂ। ਨਾ ਜੱਟਾ ਨਾ। ਮੈਂ ਆਪਣਾ ਭਰਾ, ਮੇਰੇ ਫਾਦਰ ਸਾਹਿਬ, ਪਰਿਵਾਰ ਦੇ ਬੜੇ ਚੀਕ ਹੋਏ ਨੇ ਜੀ, ਪਰ ਮੈਂ ਹਮੇਸ਼ਾ ਇਹੀ ਬੇਨਤੀ ਕਰਦਾ ਕਿ ਸਾਨੂੰ ਇੰਨੀ ਜਲਦੀ ਫੈਸਲਾ ਲੈ ਕੇ ਇੰਨੀ ਜਲਦੀ ਹਾਰ ਨਹੀਂ ਮੰਨਣੀ ਚਾਹੀਦੀ। ਜ਼ਿੰਦਗੀ ਨੂੰ